ਤੁਹਾਨੂੰ ਹੁਣ ਦਿਖਾਵਾਂਗਾ ਆਪਣੀਆਂ ਚਕੋਰਾਂ ਅਤੇ ਕੁਕੜੀਆਂ ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਬੈਕ ਸਾਈਡ 'ਤੇ ਤੁਸੀਂ ਕੇਜ ਵੇਖ ਸਕਦੇ ਹੋ ਉਹਦੇ ਵਿੱਚ ਬੈਠੀਆਂ ਨੇ ਅਤੇ ਇੱਕ ਕੁਕੜੀ ਆਪਾਂ ਆਂਡਿਆਂ 'ਤੇ ਭਾਈ ਆ ਕੜਕਨਾਥ ਦੇ ਆਂਡੇ ਪਾਏ ਆ ਉਹ ਵੀ ਤੁਹਾਨੂੰ ਮੈਂ ਦਿਖਾਉਂਦਾ ਹੈਲੋ ਕਿੱਦਾਂ ਆ ਸਾਰੇ ਅਤੇ ਮੈਂ ਆ ਚੁੱਕਿਆ ਆਪਣੇ ਫਾਰਮ 'ਤੇ ਫਾਰਮ 'ਤੇ ਤੁਹਾਨੂੰ ਮੈਂ ਦਿਖਾਉਂਦਾ ਹਾਂ ਕਿ ਪੰਜ ਬੱਚੇ ਆਪਣੇ ਚਕੋਰਾਂ ਦੇ ਨਿਕਲੇ ਹੋਏ ਨੇ ਇੱਕ ਆ ਬੈਠਾ ਅਤੇ ਚਾਰ ਆ ਨੇ ਆਖੋ ਕਿੱਡਾ ਮਜ਼ੇ ਨਾਲ ਮਸਤ ਹੋਇਆ ਇਹਨੂੰ ਪਤਾ ਨਹੀਂ ਲੱਗਾ ਵੀਡੀਓ ਬਣਾਉਂਦਾ ਮੈਂ ਜੀ ਅਤੇ ਬਾਕੀ ਆ ਕੁੱਕੜ ਕੁੱਕੜੀਆਂ ਆਪਾਂ ਰੱਖੇ ਜਿਹੜੇ ਅਤੇ ਐਰ ਕੀ ਫਿਰ ਮੈਂ ਆਂਡੇ ਪਾਏ ਕੜਕਨਾਥ ਦੇ ਉਹ ਤੁਹਾਨੂੰ ਆਂਡੇ ਹੁਣੇ ਵਿਖਾਉਂਦਾ ਅਤੇ ਆਹ ਤੁਸੀਂ ਵੇਖੋ ਕਿੱਡੇ ਸੋਹਣੇ ਲੱਗਦੇ ਚਕੋਰਾਂ ਦੇ ਬੱਚੇ ਕਾਲੇ ਕੜਕਨਾਥ ਦੇ ਜਿੱਦਾਂ ਕਿ ਉਹ ਕੁੱਕੜ ਵਿੱਚ ਤੁਸੀਂ ਵੇਖ ਸਕਦੇ ਹੋ ਕੜਕਨਾਥ ਬਰੀਡ ਉਹਦੇ ਨਾਲ ਦੇ ਆਪਾਂ ਇੱਕ ਆਂਡੇ ਪਾਏ ਆ ਬੱਚੇ ਕਢਾਏ ਆ ਇੱਕ ਬੱਚਾ ਆਪਣਾ ਉੱਥੇ ਤੁਰਿਆ ਫਿਰਦਾ ਕੜਕਨਾਥ ਦਾ ਵੀ ਵਿਖਾਉਂਦਾ ਤੁਹਾਨੂੰ ਅਤੇ ਬਾਕੀ ਕੁਝ ਆ ਆਪਣੀਆਂ ਕੁਕੜੀਆਂ ਨੇ ਅਤੇ ਹੁਣ ਤੁਹਾਨੂੰ ਮੈਂ ਦਿਖਾਊਂਗਾ ਆਂਡਿਆਂ ਵਾਲੀ ਕੁਕੜੀ ਦੋਸਤੋ ਅਸੀਂ ਲਿਆਉਂਦੇ ਆ ਆਂਡੇ ਅਤੇ ਇਹ ਕੜਕਨਾਥ ਦੇ ਆਂਡੇ ਆਪਾਂ ਇਹ 'ਚੋਂ ਬੱਚੇ ਕਢਾਵਾਂਗੇ ਹੁਣ ਕਾਲੇ ਰੰਗ ਦੇ ਆਪਣੇ ਚੂਚੇ ਨਿਕਲਣਗੇ ਆਹ ਤੂੜੀ 'ਚ ਆਪਾਂ ਆਂਡੇ ਰੱਖ ਲਏ ਤਾਂ ਕੁਕੜੀ ਨੇ ਆਪਣੀ ਨੇ ਮੱਲੀ ਆ ਕੁੜਕ ਅਤੇ ਉਹ ਕੁਕੜੀ ਤੁਹਾਨੂੰ ਵਿਖਾਉਂਦੇ ਹਾਂ 10 ਆਂਡੇ ਆਪਾਂ ਰੱਖਣੇ ਗਿਣਤੀ ਦੇ 4 5 6 7 ਜਾਂਦੇ ਜਾਂਦੇ 8 10 ਇੱਕ 11 ਇੱਕ ਉਹਨੇ ਆਪਾਂ ਨੂੰ ਫ੍ਰੀ ਦਿੱਤਾ ਸੀ ਵੱਧ ਅਤੇ ਹੁਣ ਆਪਣੀ ਕੁਕੜੀ ਆਹ ਆ ਜਿਹਨੇ ਕੁੜਕ 'ਤੇ ਬਹਿਣਾ ਆ ਇਹਨੇ ਬੱਚੇ ਕੱਢਣੇ ਆ ਇਹਨੂੰ ਆਪਾਂ ਬਾਹਰ ਦੇਣਾ ਹੁਣ ਆਪਾਂ ਇੱਥੇ ਛੱਡਤਾ ਇਹਨੂੰ ਇਹਨੇ ਆਪੇ ਆਪਣੇ ਆਂਡਿਆਂ 'ਤੇ ਬਹਿ ਜਾਣਾ ਚਲੋ ਇਹ ਹੁਣ ਆਪਣੇ ਆਂਡੇ ਆਪੇ ਪੈਰਾਂ ਥੱਲੇ ਲੈ ਲਏ ਨੇ ਹੁਣ ਇਹਨੇ ਬੜੇ ਵਧੀਆ ਤਰੀਕੇ ਨਾਲ ਬਹਿ ਜਾਣਾ ਇੱਥੇ ਰੱਖ ਦਿੰਦਾ ਕੋਈ ਨਹੀਂ ਚਲੋ ਹੁਣ ਇਹਨੇ ਆਪਣੇ ਆਂਡੇ ਕਵਰ ਕਰ ਲੈਣੇ ਅਰਮਾਨ ਨਾਲ ਬਹਿ ਜਾਣਾ ਆ ਇੱਥੇ ਬਹਾਦੀ ਕੁਕੜੀ ਦੋ ਤੋੜੇ ਰੱਖ ਕੇ ਉੱਚਾ ਕਰਕੇ ਥੁੰਮਣਾ ਲਾ ਕੇ ਅਤੇ ਇਹਨੂੰ ਬਿਠਾ ਦਿੱਤਾ ਗਿਆ ਥੱਲੇ ਆਂਡੇ ਪਾ ਦਿੱਤੇ ਹੁਣ ਇਹਨੇ ਆਪਣੇ ਆਂਡਿਆਂ 'ਤੇ ਬਹਿ ਜਾਣਾ ਅਤੇ ਇਹ 'ਚੋਂ ਨਿਕਲਣਗੇ ਕੜਕਨਾਥ ਦੇ ਬੱਚੇ ਜਿਹੜੇ ਇੱਕ ਦੋ ਆਪਾਂ ਪਹਿਲਾਂ ਵੀ ਕਢਾਏ ਆ ਅਤੇ ਇੱਕ ਆਪਣਾ ਮਰ ਗਿਆ ਸੀ ਇੱਕ ਹੈਗਾ ਉਹ 'ਚੋਂ ਉਹ ਵੀ ਵਿਖਾਊਂਗਾ ਅਤੇ ਨਾਲੇ ਚਕੋਰਾਂ ਦੇ ਬੱਚੇ ਕਢਾਏ ਉਹ ਵਿਖਾਉਂਦਾ ਤੁਹਾਨੂੰ ਆਹ ਆਪਣਾ ਫਾਰਮ ਜਿਹਾ ਬਣਿਆ ਸੀ ਛੋਟਾ ਜਿਹਾ ਉੱਥੇ ਚਕੋਰਾਂ ਅੰਦਰ ਤੁਰੀਆਂ ਫਿਰਨਗੀਆਂ ਅਤੇ ਪਹਿਲਾਂ ਤੁਹਾਨੂੰ ਮੈਂ ਇੱਕ ਕੜਕਨਾਥ ਦਾ ਚੂਚਾ ਵਿਖਾਉਂਦਾ ਜਿਹੜਾ ਆਪਾਂ ਪਹਿਲੀ ਦੇ ਕੁਕੜੀ ਨੇ ਸਾਰੇ ਆਂਡੇ ਕਵਰ ਕਰ ਲਏ ਆ ਇੱਕ ਰਹਿ ਗਿਆ ਇੱਕ ਆ ਰਹਿ ਗਿਆ ਦੋ ਆਂਡੇ ਉਹਦੇ ਕੋਲ ਰਹਿ ਗਏ ਥੱਲੇ ਨਹੀਂ ਹੋਏ ਅਤੇ ਇਹਨੇ ਬਾਅਦ ਵਿੱਚ ਕਰ ਲੈਣੇ ਤਕਰੀਬਨ ਚਲੋ ਇੱਕ ਮੈਂ ਮਾੜਾ ਜਿਹਾ ਦੇ ਦਿੰਦਾ ਖੰਭ ਦੇ ਥੱਲੇ ਜੇ ਚਲੋ ਜੀ ਇਹਦੇ ਆ ਗਿਆ ਖੰਭ ਥੱਲੇ ਆ ਵੀ ਅਤੇ ਇਹਨੂੰ ਥੋੜ੍ਹਾ ਜਿਹਾ ਅੰਦਰ ਕਰ ਦਿੰਦੇ ਹਾਂ ਇਹ ਮੇਰੇ ਪੁੱਤ ਬੱਚੇ ਕੱਢੂਗਾ ਛੂਣਾ ਮੁੱਚੂ ਮੁੱਚਾ ਮਸਤ ਹੋ ਕੇ ਬੈਠੀਆਂ ਅਤੇ ਇੱਕ ਦੋ ਥੱਲੇ ਹੋਣਗੀਆਂ ਅਤੇ ਉਹਨਾਂ ਵੀ ਹੁਣ ਚੜ੍ਹ ਜਾਣਾ ਆ ਬੈਠੀਆਂ ਜਿਹੜੀਆਂ ਉਹ ਲੈ ਉਹ ਵੀ ਆ ਗਈਆਂ ਜੀ ਥੱਲੇ ਉਹਨਾਂ ਕੀ ਬਹਿਣਾ ਉਹ ਵੀ ਡਰਦੀਆਂ ਥੱਲੇ ਉੱਤਰ ਆਈਆਂ ਆ ਵੀ ਥੱਲੇ ਉੱਤਰਨ ਲੱਗੀ ਇਹ ਤਿਆਰੀ ਕਰ ਵੀ ਚੱਲ ਮਿੱਤਰਾ ਮਾਰ ਛਾਲ ਚੱਲ ਥੱਲੇ ਕਰ ਥੱਲੇ ਛਾਲ ਮਾਰ ਦੇ ਬਈ ਉੱਤਰ ਜਾ ਇਹ ਗਈ ਥੱਲੇ ਉਹ ਗਈ ਉਹ ਗਈ ਇਹਨਾਂ ਚ ਰਲ ਗਈ